ਜੀ ਡਿਜ਼ਾਈਨ ਮੈਂ ਆਖਿਆ ਦੁਬਾਰਾ ਜਿਹੜਾ ਸਾਰੇ ਭੈਣ ਭਾਈਆਂ ਨੂੰ ਫਿਰ ਜਾਂ ਦਿਖਾ ਦੇ ਤੇ ਬਹੁਤ ਬਹੁਤ ਮੁਬਾਰਕ ਤੈਨੂੰ। ਸਮਝ ਲਓ ਕਿ ਬੇਗਮ ਦੀ ਖੁਆਇਸ਼ ਸੀ ਇਹੋ ਜਿਹਾ ਵਾਸ਼ਰੂਮ ਅਸੀਂ ਜਿਹੜਾ ਬਣਾ ਵੀ ਜਿੰਦੇ ਟਾਇਲ ਵਗੈਰਾ ਜਿਹੜੀ ਲੱਗੀ ਹੋਈ ਔਰ ਟਾਇਲ ਦਾ ਡਿਜ਼ਾਇਨ ਵੀ ਜਿਹੜਾ ਬਹੁਤ ਫਿਰ ਇਹ ਬਾਡਰ ਆ ਟਾਇਲ ਦਾ ਵਿਚਲਾ ਔਰ ਜੀ ਡਿਜ਼ਾਇਨ ਇੱਥੇ ਜਿਹੜਾ ਮੁਕੰਮਲ ਜਿਹੜਾ ਜੋੜ ਲਿਆ ਬੇਗਮ ਨੂੰ ਜਿਹੜਾ ਦਿਖਾਇਆ ਵੀ ਇਸ ਵਾਂਗ ਜਿਹੜਾ ਲੱਗਣਾ ਔਰ ਬਹੁਤ ਹੀ ਪਿਆਰਾ ਜਿਹੜਾ ਡਿਜ਼ਾਇਨ ਬਣੇਗਾ। ਹੁਣ ਦੇਖ ਲਿਆ ਠੀਕ ਹੈ ਲੱਗੇਗੀ ਜੀ ਕਾਫੀ ਸਾਰੀ ਜਿਹੜੀ ਨਾ ਖੂਬਸੂਰਤ। ਮੈਂ ਨਜ਼ਦੀਕ ਕਰਕੇ ਜਿਹੜਾ ਡਿਜ਼ਾਇਨ ਜਿਹੜਾ ਸਾਰੇ ਭੈਣ ਭਾਈਆਂ ਦਿਖਾ ਰਹੇ ਹਾਂ ਪਿਛਲਾ ਬਾਰਡਰ ਆ ਜਾਵੇਗਾ ਔਰ ਕਮੈਂਟ ਕਰਕੇ ਸਾਰੇ ਭੈਣ ਭਾਈਆਂ ਲਾਜ਼ਮਨ ਦੱਸਣਾ। ਔਰ ਇਹ ਵਾਲੀ ਮਾਸ਼ਾ ਅੱਲਾਹ ਬੈਰ ਜਿਹੜਾ ਫਰੰਟ ਤੇ ਸੇਨ ਤੇ ਲਾਉਣ ਵਾਸਤੇ ਜਿਹੜੀ ਨਾ ਇਹ ਵਾਲੀ ਤਖਤੀ ਜਿਹੜੀ ਨਾ ਲੈ ਰਿਹਾ ਔਰ ਹਾਲੇ ਤੱਕ ਪੁੱਛਿਆ ਕੋਈ ਨੀ ਮੈਂ ਪਸੰਦ ਕੀਤੀ ਇਹ ਵਾਲੀ ਮਾਸ਼ਾ ਅੱਲਾਹ ਜਿਹੜੀ ਨਾ ਲਵਾਂਗਾ ਬਾਹਰ ਜਿਹੜਾ ਸੇਨ ਤੇ ਲਾਉਣ ਵਾਸਤੇ ਦਰਵਾਜ਼ੇ ਦੀ ਉੱਪਰਲੀ ਸਾਈਡ ਤੇ। ਬਿਸਮਿਲ੍ਲਾਹਿ ਰਹਿਮਾਨਿ ਰਹੀਮ ਅਸਲਾਮੁ ਅਲੈਕੁਮ ਗੁੱਡ ਮਾਰਨਿੰਗ ਸੁਬਾਹ ਬਖੈਰ ਸਾਰੇ ਭੈਣ ਭਾਈ ਜੁਮਾ ਮੁਬਾਰਕ ਔਰ ਮਿਸਤਰੀ ਵੀ ਜਿਹੜਾ ਅੱਜ ਕੰਮ ਤੋਂ ਜਿਹੜਾ ਛੁੱਟੀ ਆ ਔਰ ਕੰਮ ਜਿਹੜਾ ਕਾਫੀ ਸਾਰਾ ਜਿਹੜਾ ਕਰਨ ਵਾਲਾ ਪਿਆ ਹੋਇਆ ਲੇਕਿਨ ਅੱਜ ਨਹੀਂ ਤਾਂ ਸੁਬਾਹ ਜਿਹੜਾ ਸ਼ੁਰੂ ਹੋਵੇਗਾ ਔਰ ਬੈਕ ਸਾਈਡ ਤੋਂ ਜਿਵੇਂ ਕੱਲ੍ਹ ਤੁਸੀਂ ਦੇਖਿਆ ਸੀ ਕੰਮ ਜਿਹੜਾ ਸਾਰਾ ਮੁਕੰਮਲ ਹੋ ਗਿਆ ਬਸ ਸਾਫ਼ ਸਫਾਈ ਜਿਹੜੀ ਨਾ ਕੁਝ ਕਰਨ ਵਾਲੀ ਰਹਿੰਦੀ ਆ ਉਹ ਜਿਹੜੀ ਨਾ ਕਰ ਲਵਾਂਗੇ ਔਰ ਟਰਾਈ ਵਗੈਰਾ ਜਿਹੜੀ ਉਹ ਵੀ ਲਾਉਣੀ ਆ ਦੀਵਾਰ 'ਤੇ ਜਿਹੜੀ ਨਾ ਕੱਲ੍ਹ ਇਹਦੇ ਸਾਈਡ ਤੋਂ ਜਿਹੜੀ ਨਾ ਮੁਕੰਮਲ ਹੀ ਜਿਹੜੀ ਨੂੰ ਸਿਰ ਗਿਆ ਏ ਮੁਕੰਮਲ ਦੀਵਾਰ ਜਿਹੀ ਨਾ ਉਸਰ ਗਈ ਆਈ ਔਰ ਇਹਨੂੰ ਤਰਾਈ ਵਗੈਰਾ ਜਿਹੀ ਨਾ ਲਾਉਣੀ ਆ ਹੁਣ ਤਰਾਈ ਵਗੈਰਾ ਜਿਹੀ ਨਾ ਲਾ ਕੇ ਔਰ ਸਾਰਾ ਜਿਹੜਾ ਉਹ ਮਿੱਟੀ ਵਗੈਰਾ ਜਿਹੀ ਨਾ ਉਹਦੇ ਸਾਈਡ ਸੱਟੀ ਆਈ ਇਹ ਸਨ ਅਤੇ ਸੱਟ ਕੇ ਔਰ ਬਰਾਬਰ ਜਿਹੜਾ ਨਾ ਥੜਾ ਜਿਹੜਾ ਨਾ ਕਰ ਦੇਵਾਂਗੇ ਤਾਂ ਮੁਕੰਮਲ ਸਫਾਈ ਹੋ ਜਾਵੇਗੀ। ਔਰ ਮੈਂ ਵੀ ਸੋਚ ਰਿਹਾ ਕਿ ਜੁਮੇ ਤੋਂ ਪਹਿਲੇ ਜਿਹੜਾ ਨਾ ਸ਼ਹਿਰ 'ਚ ਜਿਹੜਾ ਚੱਕਰ ਲਾ ਆਉਂਦੇ ਹਾਂ ਕਿਉਂਕਿ ਸਾਹੀਵਾਲ ਜਿਹੜਾ ਜਾਣਾ ਨਾ ਇਹਦੂ ਜਿਹੜੇ ਨੇ ਸਾਈਡਾਂ ਵਾਸਤੇ ਟਾਇਲ ਲੈਣ ਕਿਉਂਕਿ ਸੁਬਾਹ ਵਾਲਾ ਜਿਹੜਾ ਨਾ ਫਰੰਟ ਵੀ ਪਲਸਤਰ ਹੋ ਜਾਵੇਗਾ ਅੰਦਰਲੀ ਸਾਈਡ ਤੋਂ ਜਿਹੜੀ ਸਾਰੀ ਪਲਸਤਰ ਜਿਹੀ ਹੋ ਗਈ ਔਰ ਟਾਇਲ ਜਿਹੀ ਨਾ ਲੈਣੀਆਂ ਸਿਰਫ ਹਾਫ ਹਾਫ ਜਿਹੜੀ ਨਾ ਇੱਥੇ ਜਿੱਤਣ ਤੀਕਰ ਜਿਹੜੇ ਨਾ ਲੀਕ ਵਗੈਰਾ ਜਿਹੜੇ ਲੱਗੇ ਹੋਏ ਨਾ ਇੱਤਾਂ ਤੀਕਰ ਜਿਹੜੇ ਨਾ 4 ਫੁੱਟ ਤੱਕ ਜਿਹੜੀ ਨਾ ਟਾਇਲ ਜਿਹੀ ਨੇ ਲਵਾਉਣੀ ਆ। ਮੈਂ ਕਿਹਾ ਜੀ ਮਿਸਤਰੀਆਂ ਨੂੰ ਜਿਹੜੀ ਨਾ ਛੁੱਟੀ ਹੈਗੀ ਅਤੇ ਬਾਈ ਆਬੇ ਨੂੰ ਜਿਹੜੀ ਨਾ ਕਾਲ ਕੀਤੀ ਅਗਰ ਉਹਨਾਂ ਟਾਈਮ ਹੋਇਆ ਤਾਂ ਨਾਲ ਲੈ ਕੇ ਚਲਾ ਜਾਵਾਂਗਾ ਨਹੀਂ ਤਾਂ ਫਿਰ ਮੈਂ ਜਿਹੜੇ ਨਾ ਇਕੱਲਾ ਜਿਹੜੇ ਨਾ ਚਲਾ ਜਾਵਾਂਗਾ ਅੱਜ ਮੈਂ ਆਖੇ ਜਿਹੜੇ ਨਾ ਲੈ ਕੇ ਆ ਜਾਂਦੇ ਹਾਂ ਕਿਉਂਕਿ ਤਕਰੀਬਨ ਟਾਈਮ 8 ਦਾ ਹੋ ਗਿਆ 9 ਵਜੇ ਕੋਈ ਇੱਥੇ ਨਿਕਲਾਂਗਾ 10-1 ਵਜੇ ਕੋਈ ਦੁਕਾਨਾਂ ਖੁੱਲ੍ਹ ਜਾਣਗੀਆਂ ਉਸ ਤੋਂ ਬਾਅਦ ਜਿਹੜਾ 12 ਵਜੇ ਫਿਰ ਜਿਹੜਾ ਬੰਦ ਕਰ ਦਿੰਦੇ ਨੇ ਜਿਵੇਂ ਤੋਂ ਘੰਟਾ ਪਹਿਲਾਂ ਅਤੇ ਮੈਂ ਵੀ ਉਨੀ ਦੇਰ ਤੀਕਰ ਜਿਹੜਾ ਘਰ ਵਾਪਸੀ ਆ ਜਾਵਾਂਗਾ ਅਤੇ ਇੱਥੇ ਆਣ ਕੇ ਪਿੰਡ ਹੀ ਜਿਹੜਾ ਫਿਰ ਜੁਮਾ ਪੜਾਂਗੇ ਅਤੇ ਉਨੀ ਦੇਰ ਤੀਕਰ ਜਿਹੜਾ ਮੈਂ ਹੋਇਆ ਵਾਂ। ਬੇਗਮ ਨੂੰ ਕਿਹਾ ਕੱਪੜੇ ਜਿਹੜੇ ਇਸਤਰੀ ਕਰਦੇ ਬੇਗਮ ਵੀ ਕੱਪੜੇ ਇਸਤਰੀ ਕਰ ਦਿੰਦੀ ਹੈ ਅਤੇ ਮੈਂ ਵੀ ਜਿਹੜਾ ਨਿਕਲਣਾ ਟਾਈਮ ਨਾਲ ਔਰ ਉੱਥੇ ਜਾ ਕੇ ਪਤਾ ਚੱਲੇਗਾ ਕਿ ਉਹ ਟਾਇਲ ਆ ਅਤੇ ਕਿੰਨੇ ਦੀ ਜਿਹੜੀ ਨਾ ਮਿਲਦੀ ਅਗਰ ਸਹੀ ਮੁਨਾਸਿਬ ਕੀਮਤ 'ਤੇ ਮਿਲ ਗਈ ਤਾਂ ਲੈ ਆਵਾਂਗੇ ਨਹੀਂ ਤਾਂ ਫਿਰ ਲਾਲ ਜਿਹੜਾ ਨਾ ਫਿਰ ਵਾਪਸੀ ਆ ਜਾਵਾਂ ਕਿਉਂਕਿ ਜਿੰਨੇ ਪੈਸੇ ਨੇ ਅਰੇਂਜ ਮੈਂ ਕਰ ਰਿਹਾ ਨਾ ਇੰਨੇ ਪੈਸਿਆਂ ਨੇ ਮਿਸਤਰੀ ਪਾਈ ਤਾਂ ਕਹਿਣ ਜਿਹੜਾ ਨਾ ਆ ਜਾਵੇਗੀ ਚੱਲ ਜੀ ਉਹ ਜੀ ਆ ਗਈ ਜ਼ਿਆਦਾ ਵਧੀਆ ਨਾ ਆਈ ਤਾਂ ਨਾਰਮਲ ਜੀ ਜਿਹੜੀ ਨਾ ਆ ਜਾਵੇਗੀ। ਹਾਂਜੀ ਤਾਂ ਮੈਂ ਵੀ ਕੱਪੜੇ ਜਿਹੜੇ ਨਾ ਚੇਂਜ ਕਰ ਲਏ ਔਰ ਆਬਿਦ ਬਾਈ ਦਾ ਜਿਹੜਾ ਨਾ ਕਰ ਰਿਹਾ ਇੰਤਜ਼ਾਰ ਆ ਜਾਂਦਾ ਫਿਰ ਪਮੈਸ਼ ਜਿਹੜੀ ਨਾ ਕਰ ਦੇਵੇਗਾ ਨਾ ਉਸ ਪਮੈਸ਼ ਦੇ ਮੁਤਾਬਿਕ ਜਾਣ ਬਲਕਿ ਆਬਿਦ ਬਾਈ ਨਾਲ ਹੀ ਲੈ ਕੇ ਜਾਣਾ ਅਤੇ ਪਮੈਸ਼ ਜਿਹੜੀ ਨਾ ਕਰ ਲੈਂਦਾ ਨਾ ਵੀ ਕਿੰਨੀ ਜਿਹੜੀ ਆਉਣੀ ਆ ਕਿੰਨੇ ਫੁੱਟ ਆਉਣੀ ਆ ਔਰ ਮੈਂ ਵੀ ਉਨੀ ਦੇਰ ਤੀਕਰ ਜਿਹੜੇ ਨਾ ਬਾਹਰਲੀ ਦੀਵਾਰ ਨੂੰ ਗਟਰ ਨੂੰ ਜਿਹੜੇ ਨਾ ਪਾਣੀ ਜਿਹੜੇ ਨਾ ਲਾ ਲਵਾਂ ਮੋਟਰ ਦੀ ਤਾਰ ਲੈਂਦੇ ਪਹਿਲੇ ਪੈਂਪ ਜਿਹੜੇ ਸਿੱਧਾ ਕਰ ਲੈਂਦੇ ਕਿਉਂਕਿ ਡਾਇਰੈਕਟ ਜਿਹੜੀ ਨਾ ਚੱਲਣੀ ਆ
ਇਸ ਕਰਕੇ ਪੈਂਪ ਵਗੈਰਾ ਜਿਹੜਾ ਪਹਿਲਾਂ ਸਿੱਧਾ ਕਰ ਲਈ ਔਰ ਪਾਣੀ ਜਿਹੜੇ ਨਾਲ ਸਾਰਾ ਅੱਛੀ ਤਰੀਕੇ ਤਰਾਈ ਕਰ ਲਈ ਹੈ ਔਰ ਮੋਟਰ ਜਿਹੜੀ ਨਾ ਮੈਂ ਚਲਾ ਲਈ ਪੈਂਪ ਜਿਹੜੇ ਨਾਲ ਪਹਿਲੇ ਦੇ ਜਿਹੜੇ ਨਾਲ ਮੈਂ ਰੱਖਿਆ ਹੋਇਆ ਬੈਰ ਔਰ ਹੁਣ ਜਿਹੜੇ ਨਾਲ ਤਰਾਈ ਜਿਹੜੇ ਨਾਲ ਕਰ ਲਈ ਤਾਂ ਲਾਈਟ ਜਿਹੜੀ ਨਾਲ ਕਾਫੀ ਸਾਰੀ ਜਿਹੜੀ ਨਾਲ ਕੰਮ ਹੋ ਜਾਂਦੀ ਆ ਔਰ ਸ਼ਹਿਰੋਂ ਆਣ ਕੇ ਫਿਰ ਆ ਵਾਪਸੀ ਆਣ ਕੇ ਜਿਹੜੀ ਸਾਰੀ ਸਾਫ਼ ਸਫਾਈ ਕਰਾਂ ਉਨੀ ਦੇਰ ਤੱਕ ਦੀਵਾਰ ਵਿੱਚ ਹੋਣ ਜਿਹੜੀ ਨਾਲ ਸੁੱਕ ਜਾਵੇਗੀ ਨਾ ਅੱਛੀ ਤਰੀਕੇ ਫਿਰ ਜਿਹੜੇ ਨਾ ਮਿੱਟੀ ਸਾਰੀ ਚੱਕ ਕੇ ਜਿਹੜੇ ਵੇਸੇ ਟੰਗ ਕੱਲ੍ਹ ਤੱਕ ਦੀਵਾਰ ਜਿਹੜੀ ਗਿੱਲੀ ਸਾਰੀ ਮਿੱਟੀ ਵੇਸੇ ਸੱਟਾਂ ਤੋਂ ਉਹਨਾਂ ਦੀਵਾਰ ਨਾਲ ਡਿੱਗ ਜਾਵੇ ਇਸ ਕਰਕੇ ਅਤੇ ਪਹਿਲੇ ਜਿਹੜੇ ਨੇ ਸੁੱਕ ਜਾਂਦੇ 2-3 ਘੰਟੇ ਨੂੰ ਹੋਰ ਲੱਭ ਜਾਣਗੇ ਉਸ ਤੋਂ ਬਾਅਦ ਜਿਹੜੇ ਨੇ ਸਾਰੀ ਸਾਫ਼ ਸਫਾਈ ਕਰਾਂਗਾ ਟਰਾਈ ਵਗੈਰਾ ਜਿਹੜੇ ਨਾ ਤਕਰੀਬਨ ਜਿਹੜੇ ਨੇ ਮੁਕੰਮਲ ਕਰ ਲਈ ਆ ਮੈਂ ਵੀ ਇੰਤਜ਼ਾਰ ਕਰ ਰਿਹਾ ਸਿਰਫ ਔਰ ਸਿਰਫ ਜਿਹੜੇ ਨਾ ਆਵੇ ਦਾ ਆਵੇ ਦਾਵੇ ਤਾਂ ਕੰਮ ਜਿਹੜੇ ਨੇ ਚੱਲੇ ਮੈਂ ਜਿਹੜੇ ਨੇ ਜਾਵਾਂ ਔਰ ਅੱਜ ਉਹਦੇ ਕੋਲ ਸਲੇਬ ਜਿਹੜੀ ਨੇ ਵੀ ਗੱਟਾ ਦੀ ਜਿਹੜੀ ਨੇ ਭਰਾ ਲੈਣੀ ਆ ਕੰਮ 2-3 ਹੈ ਛੋਟੇ ਛੋਟੇ ਉਹ ਵੀ ਜਿਹੜੇ ਨਾਲ ਦੇ ਨਾਲ ਹੋ ਜਾਣਗੇ ਔਰ ਮੋਟਰ ਚੱਲ ਕੇ ਜਿਹੜੀ ਨਾ ਬੰਦ ਕਰ ਲੈਂਦੇ ਹਾਂ ਕਿਉਂਕਿ ਹੁਣ ਜਿਹੜੇ ਨਾ ਤਰਾਈ ਕਾਫੀ ਸਾਰੀ ਜਿਹੜੀ ਨਾ ਹੋ ਗਈ ਔਰ ਕੰਮ ਮੈਨੂੰ ਅੱਜ ਕਾਫੀ ਸਾਰੇ ਜਿਹੜੇ ਨਾ ਕਰਨ ਵਾਲੇ ਨਾ ਸਾਰੇ ਜੀ ਇੱਟਾਂ ਵਗੈਰਾ ਜਿਹੜੀ ਨੇ ਇੱਧਰ ਜਿਹੜੀ ਨਾ ਰੱਖਣਾ ਮੈਂ ਜਿਹੜਾ ਸੁਬਹ ਸੁਬਹ ਤਿਆਰ ਹੋਇਆ ਮੈਂ ਕਿਹਾ ਆਬਿਦ ਭਾਈ ਜਿਹੜੇ ਆ ਜਾਂਦੇ ਨੇ ਵੀ ਤਾਂ ਕਿ ਟਾਈਮ ਨਾਲ ਜਿਹੜੇ ਨਾ ਉਹਦਾ ਕੰਮ ਜਿਹੜਾ ਖਤਮ ਹੋ ਜਾਵੇਗਾ ਨਾ ਅੱਜ ਅਤੇ ਪਰੇਸ਼ਾਨੀ ਮੁੱਕੇਗੀ ਸਵੇਰੇ ਨਾਲ ਜਿਹੜੇ ਨਾ ਫਰੰਟ ਜਿਹੜਾ ਪਲਸਤਰ ਕਰਕੇ ਦਰਵਾਜ਼ਾ ਜਿਹੜੇ ਲੱਗ ਜਾਵੇਗਾ ਨਾ ਅਤੇ ਪਰਸੋਂ ਟਾਈਲਾਂ ਲਾ ਕੇ ਜਿਹੜੇ ਨਾ 2 ਦਿਨ ਬਲਕਿ ਟਾਈਲਾਂ ਨਾਲ ਲੱਗ ਜਾਣ ਵੀ ਵਾਸ਼ਰੂਮ ਵਾਲਾ ਕੰਮ ਜਿਹੜਾ ਜਲ ਛੇਤੀ ਨਾਲ ਜਿਹੜਾ ਖਤਮ ਹੋ ਜਾਵੇ ਤੇ ਮੈਂ ਵੀ ਜਿਹੜਾ ਹੁਣ ਆਟਾ ਗੁੰਨਵਾ ਚਾਲ ਬਰਤਨ ਵਗੈਰਾ ਸਾਰੇ ਧੋ ਲਈ ਸਾਫ਼ ਸਫਾਈ ਸਾਰੀ ਗਾਟੀ ਕਰ ਲਈ ਅਤੇ ਨਿਜਾ ਫਾਤਮਾ ਤਲੀਮਾ ਸਾਹਿਬ ਜਿਹੜੇ ਨੇ ਸੁਬਹਾ ਸੁਬਹਾ ਸੌਂਦੀ ਹੈ ਹੁਣ ਬੁਖਾਰ ਵੀ ਮੈਂ ਆ ਜਾਂਦਾ ਸ਼ਹਿਰੋਂ ਵਾਪਸੀ ਦਵਾਈ ਨਹੀਂ ਲੈ ਆਵਾਂਗਾ ਉਹਨੂੰ ਬੁਖਾਰ ਹੈ ਤਾਂ ਪਰ ਫਿਰ ਅਲੀਮਾ ਸਾਹਿਬ ਵੀ ਨਾਲੇ ਲੈਣਾ ਸੌਂਦਾ ਮੈਂ ਆਟਾ ਗੁੰਨ ਲੈਣੀ ਆ ਮੈਂ ਸ਼ਹਿਰ ਜਾਂਦਾ ਪਿਆ ਆ ਜੇ ਇਨ ਚੀਜ਼ਾਂ ਚਾਹ ਕੇ ਅੰਦਰ ਰੱਖ ਦੇ ਕਿਉਂਕਿ ਬੱਚੇ ਅਗਰ ਰੇਟ ਵਗੈਰਾ ਨੇ ਇਹਦੇ ਵਿੱਚ ਸਿੱਟੇ ਰੇੜੀ ਦੇ ਤੇ ਹਾਲੀ ਇੱਕ ਟੁੱਟ ਗਈ ਤਾਂ ਕਾਫੀ ਸਾਰੀ ਮਹਿੰਗੀ ਆ ਚਲੋ ਠੀਕ ਹਾਂ ਅੰਦਰ ਜੇ ਨਾ ਰੱਖ ਦੇ ਪੈਪ ਉਹ ਨਵਾਂ ਕਿੱਥੇ ਰੱਖਿਆ ਦੂਸਰਾ ਕਿੱਥੇ ਪਿਆ ਅੱਛਾ ਅੱਛਾ ਉਹ ਖੜਾ ਹੋਇਆ ਖੋਤੇ ਨਾਲ ਠੀਕ ਹੋ ਗਿਆ ਜੁਮਾ ਨਾ ਛੁੱਟੀ ਆਈ ਫਿਰ ਹੈ ਮੇਰੇ ਨਾਲ ਵੀ ਜਾਣਾ ਹੀ ਹੁਣ ਵਿਹਲਾ ਹੀ ਹੈ ਜੁਮਾ ਵਾਪਸੀ ਤੇ ਆਣ ਕੇ ਆਪਾਂ ਇੱਥੇ ਹੀ ਪੜਾਂਗੇ ਆਪਾਂ 12 ਵਜੇ ਤੱਕ ਜਿਹੜਾ ਵਾਪਸੀ ਆ ਜਾਣਾ ਔਰ ਅਸੀਂ ਵੀ ਜਿਹੜੀ ਨਾ ਪਮੈਸ਼ ਸਾਰੀ ਜਿਹੜੀ ਨਾ ਕਰ ਲੈਂਦੇ ਹਾਂ ਮੁਕੰਮਲ ਔਰ ਫਿਰ ਜਿਹੜੀ ਨਾ ਇਨਸ਼ਾਅੱਲਾ ਨਿਕਲਨੇ ਆ ਔਰ ਆਬੇ ਦੀ ਜਿਹੜੀ ਨਾ ਪਮੈਸ਼ ਕਰ ਰਿਹਾ ਕਾਪੀ ਪਿਲਸਨ ਚਾਹ ਲਈਏ ਪੂਰਾ ਸਾਢੇ ਛੇ ਫੁੱਟ ਇਹਦੇ ਚੰਨਾ ਕਰ ਲਾ ਨਹੀਂ ਇੱਕ ਵਾਰ ਦਾ ਘਾਟਾ ਹੋ ਹੀ ਸਕਦਾ ਸਾਢੇ ਛੇ ਇਹਦੀ ਫਰਮਾਇਸ਼ ਕਰ ਲਾ ਇੰਚੀ ਜ਼ਿਆਦਾ ਇਹਦੇ ਵਿੱਚ ਦਰਵਾਜ਼ੇ ਦਾ ਹਿਸਾਬ ਲਾਉਣਾ ਮੈਂ ਗੱਟ ਲੈਣੀ ਹੈ ਨਾ ਦਰਵਾਜ਼ੇ ਦੀ ਪਮੈਸ਼ ਕਰ ਇਹਦੇ ਦਰਵਾਜ਼ੇ ਦਾ ਵੀ ਪਤਾ ਕਰਨਾ ਪੂਰਾ ਪੂਰਾ ਜਿਹੜਾ ਆਪਾਂ ਇੱਥੇ ਫਿਟਿੰਗ ਹੋ ਗਏ ਤੇ ਉੱਪਰ
ਜਵਾਬ ਦਿੱਤਾ ਕਰ ਜਿਹੜੀ ਮੈਂ ਗੱਲ ਪੁੱਛਾਂ, ਕਮੈਂਟ ਰਾਤੀ ਆਏ ਨੇ ਕਿਹਾ ਆਬਿਦ ਬਾਈ ਗੂੰਗਾ ਤਾਂ ਨਹੀਂ ਹੈ। ਪੂਰਾ ਸੱਤ ਹੈ ਆਪਣਾ ਚਲੋ ਠੀਕ ਹੋ ਗਿਆ। ਔਰ ਫਾਈਨਲੀ ਜੀ ਆਬਿਦ ਬਾਈ ਵੀ ਜਿਹੜਾ ਨਾਲ ਹੀ ਤਿਆਰ ਹੋ ਗਿਆ, ਅਸੀਂ ਜਿਹੜਾ ਜਾਣ ਦੀ ਕਰਨੇ ਆ ਤਿਆਰੀ, ਹੁਣ ਨਿਕਲਨੇ ਆ। ਆਬਿਦ ਬਾਈ ਵਾਲਾ ਮੋਟਰਸਾਈਕਲ ਇੱਥੇ ਹੀ ਖੜਾ ਰਹਿੰਦਾ, ਉਹ ਮੇਰੇ ਵਾਲੇ ਮੋਟਰਸਾਈਕਲ ਚਲੇ ਜਾਂਦੇ ਆ। ਹਾਂ ਤੇ ਵਿੱਚੋਂ ਇੱਕੋ ਹੀ ਹੋਣੀ, 6 ਫੁੱਟ ਤੂੰ, 6.5 ਫੁੱਟ ਤੂੰ, 1 ਇੰਚ ਜ਼ਿਆਦਾ। ਹਾਂ ਹਾਂ ਤੇ ਖਾਡਾ ਮੈਂ ਤਾਂ ਕਹਿੰਦਾ ਕੱਪੜੇ ਧੋਣ ਵਾਲੇ ਦੇ ਰਹਿਣ ਦਿੰਦੇ ਹਾਂ। ਹਾਂ ਅੰਦਰ ਅੰਦਰ ਲਾ ਲੈਂਦੇ ਤੇ ਬਾਹਰਲੀ ਸਾਈਡ ਤੇ ਤਾਂ ਲਾਣੀ ਆ, ਥੱਲੇ ਵਿੱਚ ਖਾਡੇ ਦੀ ਇੱਧਰ ਉੱਧਰ ਉੱਧਰ ਕਿਤੇ ਨਹੀਂ ਲਾਣੀ। ਹਾਂ ਫਰੰਟ ਦੀ ਸਿਰਫ ਜਿੰਨ ਲੈ ਕੇ ਆਉਂਦੇ, ਕਿਉਂਕਿ ਇੱਕ ਤਾਂ ਨੁੱਕਰ ਆਉਣੀ ਇੱਧਰ ਉੱਧਰ ਦਰਵਾਜ਼ਾ ਆ ਜਾਣਾ। ਸ਼ਹਿਰ ਜਿਹੜਾ ਪਹੁੰਚਿਆ ਔਰ ਟਾਇਲ ਫਿਲਹਾਲ ਜਿਹੜਾ ਪਸੰਦ ਕਰ ਰਹੇ ਹਾਂ, ਔਰ ਇੱਥੋਂ ਜਿਹੜਾ ਇੱਕ ਡਿਜ਼ਾਇਨ ਜਿਹੜਾ ਪਸੰਦ ਆਇਆ, ਇਹ ਡਿਜ਼ਾਇਨ ਜਿਹੜਾ ਪਸੰਦ ਆਇਆ, ਕਿਉਂਕਿ ਬਾਕੀ ਵੀ ਡਿਜ਼ਾਇਨ ਤਾਂ ਕਾਫੀ ਸਾਰੇ ਜਿਹੜੇ ਲੱਗੇ ਹੋਣ, ਲੇਕਿਨ ਸਭ ਤੋਂ ਖੂਬਸੂਰਤ ਡਿਜ਼ਾਇਨ ਜਿਹੜਾ ਇਹ ਜਿਹੜਾ ਲੱਗਿਆ, ਮੈਂ ਕਿ ਜਿਹੜਾ ਟਾਇਲ ਜਿਹੜਾ ਲਾਉਂਦੇ ਹਾਂ, ਲੇਕਿਨ ਇਹਦਾ ਜਿਹੜਾ ਕਾਫੀ ਹਾਈ ਰੇਟ ਆ, ਦੇਖਦੇ ਹਾਂ ਅਗਰ ਇਹਨਾਂ ਪਸੰਦ ਕਰਦੇ ਹਨ। ਬਾਕੀ ਆਬਿਦ ਰੇਟ ਦਾ ਕੋਈ ਫਾਈਨਲ ਬਾਈ ਹੋਰੀ ਜਿਹੜਾ ਕਰਦੇ ਹਨ, ਤੇ ਫਿਰ ਜਿਹੜਾ ਅਸੀਂ ਕਿੰਨੇ ਦੀ ਬਣਦੀ ਹੈ ਫਿਰ। ਬਾਕੀ ਬੇਸਣ ਤਾਂ ਅਸੀਂ ਜਿਹੜਾ ਲੈ ਲਿਆ ਸੀ, ਇਹ ਵਾਲਾ ਜਿਹੜਾ 11 Star ਦਾ ਜਿਹੜਾ ਬੇਸਣ ਚੰਗਾ ਪਿਆ ਐਵੇਂ। ਚਲੋ ਬਾਕੀ ਜਿਹੜਾ ਆਪਾਂ ਦੂਸਰੀ ਜਿਹੜੀ ਨਾ ਸਲੇਟ ਇੱਕ ਲੈ ਕੇ ਜਾਣੀ ਮਾਸ਼ਾ ਅੱਲਾ ਵਾਲੀ, ਜਿਹੜੀ ਬਾਹਰ ਦਰਵਾਜ਼ੇ ਤੇ ਲਾਣੀ, ਉਹ ਮੇਰੇ ਯਾਦ ਦੀ ਮਾਮੀ ਹੁਣ ਯਾਦ ਆਈ ਆ ਮੇਰੇ, ਉਹਨਾਂ ਫਿਰ ਨਾ ਆਪਾਂ ਜਿਹੜਾ ਬੋਲ ਜਾਈਆਂ। ਕਿਉਂਕਿ ਇਹ ਵਾਲੀ ਸਾਰੀ ਜਿਹੜੀ ਨਾ ਬੈਰ ਜਿਹੜੀ ਨਾ ਖੁਰੇ ਚ, ਮਤਲਬ ਕਿ ਖੁਰਾ ਵੀ ਸਕਦੇ ਹਾਂ, ਖਾਡਾ ਵੀ ਸਕਦੇ ਹਾਂ, ਕੱਪੜੇ ਧੋਣ ਵਾਲਾ ਨਾਲ ਕਹਿੰਦੇ ਹਨ ਥੱਲੇ, ਉਹ ਵੀ ਵਾਸ਼ਰੂਮ ਦੇ ਅੰਦਰ ਵੀ, ਬਾਹਰਲੀ ਸਾਈਡ ਤੇ ਫਰੰਟ ਵੀ, ਸਾਰੇ ਟੋਟਲ ਜਿਹੜੀ ਨਾ ਤਕਰੀਬਨ ਜਿਹੜੀ ਨਾ ਬਣ ਗਈ ਆ 40,000 ਦੇ ਜਿਹੜੀ ਨਾ ਕਰੀਬ ਜਿਹੜੀ ਨਾ ਬਣ ਗਈ ਆ। ਮੇਰੇ ਕੋਲ ਜਿਹੜੀ ਨਾ 40,000 ਮੌਜੂਦ ਸੀ, ਜੇ ਜਿਹੜੀ ਨਾ 36,000 ਤੋਂ ਕੁਝ ਪੈਸਿਆਂ ਦੀ ਜਿਹੜੀ ਨਾ ਇਹ ਵਾਲੀ ਜਿਹੜੀ ਨਾ ਬਣ ਗਈ ਆ ਟਾਇਲ, ਅਤੇ ਕਾਫੀ ਖੂਬਸੂਰਤ ਆ। ਔਰ ਵਾਸ਼ਰੂਮ ਹੈ ਜਿਹੜੀ ਨਾ ਲੱਗੇਗੀ ਵੀ ਕਾਫੀ ਸਾਰੀ ਜਿਹੜੀ ਨਾ ਖੂਬਸੂਰਤ, ਮੈਂ ਨਜ਼ਦੀਕ ਕਰਕੇ ਜਿਹੜਾ ਡਿਜ਼ਾਇਨ ਜਿਹੜਾ ਸਾਰੇ ਬੈਂਡ ਬਾਈਆਂ ਦਿਖਾ ਰਿਹਾ, ਪਿਛਲਾ ਬਾਰਡਰ ਆ ਜਾਵੇਗਾ, ਔਰ ਕਮੈਂਟ ਕਰਕੇ ਸਾਰੇ ਬੈਂਡ ਬਾਈਆਂ ਲਾਜ਼ਮਨ ਦੱਸਣਾ। ਔਰ ਇਹ ਵਾਲੀ ਮਾਸ਼ਾ ਅੱਲਾ ਬੈਰ ਜਿਹੜਾ ਫਰੰਟ ਤੇ ਸੇਮ ਤੇ ਲਾਉਣ ਵਾਸਤੇ ਜਿਹੜੀ ਨਾ ਇਹ ਵਾਲੀ ਤਖਤੀ ਜਿਹੀ ਨਾ ਲੈ ਰਿਹਾ, ਔਰ ਹਾਲੇ ਤੱਕ ਪੁੱਛਿਆ ਕੋਈ ਨਹੀਂ, ਮੈਂ ਪਸੰਦ ਕੀਤੀ ਇਹ ਵਾਲੀ ਮਾਸ਼ਾ ਅੱਲਾ ਜਿਹੀ ਨਾ ਲਵਾਂਗਾ ਬਾਹਰ ਜਿਹੜਾ ਸੇਮ ਤੇ ਲਾਉਣ ਵਾਸਤੇ ਦਰਵਾਜ਼ੇ ਦੀ ਉੱਪਰਲੀ ਸਾਈਡ ਤੇ। ਤੇ ਟਾਇਲ ਜਿਹੜੀ ਨਾ ਫਾਈਨਲ ਕਰ ਲਈ ਹੈ, ਔਰ ਉੱਥੋਂ ਦੁਕਾਨ ਤੋਂ ਪਸੰਦ ਕੀਤੀ ਹੈ, ਔਰ ਇੱਥੋਂ ਜਿਹੜਾ ਗੋਦਾਮ ਵਿੱਚ ਜਿਹੜੀ ਨਾ ਲੱਦਣੀ ਆ, ਬਾਈ ਨੂੰ ਰਸ਼ਕਾ ਜਿਹੜਾ ਲੋਡ ਕਰਾ ਕੇ ਫਿਰ ਜਿਹੜੇ ਦੇ ਪਿੱਛੇ ਪਿੱਛੇ
ਜਾਂਦੇ ਆ, ਬਲਕਿ ਜੇ ਸਮਾਨ ਲਦਾ ਦੇਵਾਂਗੇ ਨਾ ਤੇ ਬਾਈ ਜੀ ਨਾਲ ਲੈ ਕੇ ਆ ਜਾਵੇ ਕਹਿੰਦੇ, ਸਾਰਿਆਂ ਨੂੰ ਦੇ ਦੇਵਾਂਗੇ ਕਿਉਂਕਿ ਆਬਦ ਬਾਈ ਨੂੰ ਕੋਈ ਚੀਜ਼ ਜਿਹੜੀ ਨਾ ਖਵਾਉਣੀ ਵੀ ਆ ਲਈ। ਮੈਂ ਸਵੇਰੇ ਦਾ ਨਾਸ਼ਤਾ ਹੀ ਕੀਤਾ ਹੋਇਆ, ਮੈਂ ਵੀ ਨਾਸ਼ਤਾ ਜਿਹੜਾ ਕੀਤਾ ਹੋਇਆ ਸੀ ਚਾਹ ਬਿਸਕਟ ਦਾ, ਤੇ ਬਾਈ ਨੇ ਵੀ ਜਿਹੜੇ ਨਾਲ ਚਾਹ ਬਿਸਕਟ ਦਾ ਜਿਹੜਾ ਨਾਸ਼ਤਾ ਹੀ ਕੀਤਾ ਹੋਇਆ, ਔਰ ਇੱਥੋਂ ਜਿਹੜੇ ਨਾਲ ਜਾਣ ਲੱਗਿਆ ਕੋਈ ਚੀਜ਼ ਜਿਹੜੀ ਖਾ ਕੇ ਫਿਰ ਜਿਹੜਾ ਰਕਸ਼ਾ ਵਾਲੇ ਬਾਈ ਦੇ ਜਿਹੜੇ ਨਾਲ ਪਿੱਛੇ ਪਿੱਛੇ ਚਲੇ ਜਾਵਾਂਗੇ। ਪਹਿਲੇ ਬਾਈ ਹੋਰਾਂ ਨੇ ਜਿਹੜੇ ਨਾਲ ਡੱਬੇ ਲਦਵਾਏ ਨੇ ਆਏ ਜਿਹੜੇ ਨਾਲ ਬਾਰਡਰ ਤੇ, ਬਾਰਡਰ ਤੇ ਕਿੰਨੇ ਡੱਬੇ ਲਦੀਜੇ ਨੇ? 16, 2 ਡੱਬੇ 2 ਟੈਲਾਂ। 2 ਡੱਬੇ 2 ਟੈਲਾਂ, ਠੀਕ ਹੋ ਗਿਆ। ਇਹ ਮੁਕੰਮਲ 4 ਸੈੱਟਾਂ ਨੂੰ ਆ ਜਾਵੇਗਾ। ਹਾਂ, ਤੇ ਦੂਸਰੇ ਸਾਰੇ ਟੋਟਲ ਡੱਬੇ ਕਿੰਨੇ ਬਣਨਗੇ? ਟੋਟਲ ਆ ਕੇ ਡੱਬੇ ਬਣੇ ਆ 15 ਡੱਬੇ 2 ਟੈਲੇ। 15 ਡੱਬੇ 2 ਟੈਲੇ, ਠੀਕ ਹੋ ਗਿਆ। ਔਰ ਕਿਸੇ ਬੈਣ ਬਾਈ ਨੂੰ ਅਗਰ ਖਰੀਦ ਚਾਹੀਦੀ ਹੋਵੇ, ਮਤਲਬ ਟੈਲ ਵਗੈਰਾ ਪੱਥਰ ਕੋਈ ਚੀਜ਼ ਵੀ ਜਿਹੜੀ ਚਾਹੀਦੀ ਹੋਵੇ ਕਿ ਨਾ ਬਾਈ ਹੋਰਾਂ ਨਾਲ ਜਿਹੜਾ ਰਾਬਤਾ ਕਰ ਸਕਦੇ ਆ? ਸਾਹਿਬਾਲ ਸ਼ਹਿਰ, ਤੁਸੀਂ ਆਪਦੀ ਦੁਕਾਨ ਦਾ ਐਡਰੈਸ ਦੱਸ ਦਿਓ, ਹੋ ਸਕਦਾ ਵਿਲਾਗ ਦੇਖ ਕੇ ਕੋਈ ਆ ਵੀ ਸਕਦਾ। ਪਟਿਆਲਾ ਟਾਇਲ ਸਾਹਿਬਾਲ, ਪਟਿਆਲਾ ਟਾਇਲ ਐਂਡ ਸੈਨੇਟਰੀ, ਨਾ ਓਵਰਹੈਡ ਬ੍ਰਿਜ ਕੇ ਪਾਸ ਹੈ, ਬਾਗਬਦਨ ਚੌਂਕ ਮੇਂ। ਠੀਕ ਹੋ ਗਿਆ। ਗੂਗਲ ਪੇ ਵੀ ਆਪ ਕਰ ਸਰਚ ਕਰ ਸਕਦੇ ਹੈ। ਹਾਂ ਜੀ, ਹਾਂ, ਕਿਉਂਕਿ ਰੇਟ ਹੀ ਮੁਨਾਸਿਬ ਆ, ਚੀਜ਼ ਵੀ ਜਿਹੜੀ ਨਾ ਮਿਆਰੀ ਸਭ ਤੋਂ ਜਿਹੜੀ ਨਾ ਬੈਸਟ ਤੁਹਾਨੂੰ ਜਿਹੜੀ ਨਾ ਦੁਕਾਨ ਤੋਂ ਜਿਹੜੀ ਨਾ ਮਿਲ ਜਾਵੇਗੀ, ਹੋਲਸੇਲ ਰੇਟ ਤੇ ਮਿਲੇਗੀ ਜੀ। ਤੇ ਟੈਲ ਜਿਹੜੀ ਨਾ ਰਕਸ਼ੇ ਜਿਹੜੀ ਨਾ ਲੋਡ ਕਰਾ ਦਿੱਤੀ ਆ, 15 ਡੱਬੇ 2 ਟੈਲਾਂ ਜਿਹੜੀ ਨਾ ਲੋਡ ਹੋ ਗਈਆਂ ਰਕਸ਼ੇ 'ਚ, ਤੇ ਅਸੀਂ ਵੀ ਜਿਹੜੇ ਨਾ ਚੱਲੇ ਹਾਂ ਮਾਸ਼ਾਅੱਲਾ ਤਖਤੀ ਆਪਾਂ ਮੋਟਰਸਾਈਕਲ 'ਤੇ ਲੈ ਕੇ ਜਾਂਦੇ ਹਾਂ, ਠੀਕ ਹੋ ਗਿਆ ਨਾ? ਹਾਂ, ਉਸ ਜਿਹੜੇ ਫੜ ਲੈਂਦੇ ਹਾਂ ਤਾਂ ਲੈ ਕੇ ਜਿਹੜੇ ਨਾ ਚੱਲੇ ਹਾਂ, ਅਤੇ ਇਨਸ਼ਾਅੱਲਾ ਘਰੇ ਪਹੁੰਚ ਕੇ ਰਸਤੇ ਤੁਹਾਡੇ ਨਾਲ ਗੱਲ ਹੋ ਗਈ। ਰਕਸ਼ੇ ਵਾਲੇ ਬਾਈ ਨੇ ਜਿਹੜੇ ਨਾ ਟੈਲ ਅਸੀਂ ਜਿਹੜੇ ਨਾ ਲੋਡ ਕਰਵਾ ਦਿੱਤੀ ਸੀ, ਔਰ ਇੱਥੇ ਆਏ ਹਾਂ ਬਰਗਰ ਵਾਲੀ ਦੁਕਾਨ 'ਤੇ, ਮੈਂ ਕਿਹਾ ਜਿਹੜੇ ਨਾ ਰੋਟੀ ਖਾਣੇ ਲੇਟ ਹੋ ਜਾਣੀ ਆ ਕਿਉਂਕਿ ਬਾਈ ਰਕਸ਼ੇ ਵਾਲੇ ਦੇ ਨਾਲ ਨਾਲ ਜਾਣਾ, ਅਤੇ ਇੱਥੇ ਜਿਹੜੇ ਬਰਗਰ ਮੈਂ ਕਿ ਛੇਤੀ ਜਿਹੜੇ ਨਾ ਖਾ ਕੇ ਜਿਹੜੇ ਨਿਕਲ ਜਾਵਾਂਗੇ। ਸਹੀ ਹੈ, ਰੋਟੀ ਫਿਰ ਘਰ 'ਚ ਖਾ ਲਾਂਗੇ। ਔਰ ਪੰਖਾ ਜਿਹੜੇ ਅਸੀਂ ਜਿਹੜੇ ਨਾ ਚਲਾਇਆ, ਬਾਕੀ ਖਾਣਾ ਜਿਹੜਾ ਅਸੀਂ ਬਰਗਰ ਜਿਹੜੇ ਨਾ ਖਾ ਲਈਏ, ਸਵੇਰੇ ਸਵੇਰੇ ਨਾ ਨਿਕਲ ਜਾਏ ਜੀ। ਅਤੇ ਗਾਰੇ ਜਿਹੜੇ ਨਾ ਪਹੁੰਚਿਆ, ਔਰ ਰਕਸ਼ੇ ਵਾਲੇ ਬਾਈ ਤਾਂ ਮੇਰੇ ਤੋਂ 10 ਮਿੰਟ ਜਿਹੜੇ ਨਾ ਪਹਿਲੇ ਪਹੁੰਚਿਆ, ਔਰ ਉਹਨੇ ਜਿਹੜੇ ਨਾ ਡੱਬੇ ਸਾਰੇ ਜਿਹੜੇ ਨਾ ਇੱਥੇ ਟੈਲਾਂ ਦੇ ਲਾ ਦਿੱਤੇ ਨੇ, ਮੈਂ ਵੀ ਹੁਣ ਚੱਕ ਕੇ ਜਿਹੜੇ ਉਹਨਾਂ ਨੂੰ ਅੰਦਰ ਜਿਹੜੇ ਨਾ ਰੱਖ ਲੈਂਦਾ ਉਹਨਾਂ ਸਾਰੇ ਡੱਬਿਆਂ ਨੂੰ, ਔਰ ਉਹ ਸੀਮਿੰਟ ਵਾਲੇ ਛੋਟੇ ਥੈਲੇ ਜਿਹੜੇ ਨਾ ਬੌਂਡ ਦੇ ਜਿਹਨਾਂ ਨੇ ਟੈਲਾਂ ਵਗੈਰਾ ਜਿਹੜੀ ਲੱਗਣੀਆਂ ਨੇ ਉਹ ਵੀ ਲੈ ਕੇ ਆਇਆ। ਠੀਕ ਹੈ ਸਾਈ, ਲੈ ਜਾਓ ਜੀ, ਜੇਸ਼ ਦਿਲ ਕਿੰਨੇ। ਠੀਕ ਹੈ ਸਾਈ, ਬਹੁਤ ਮਿਹਰਬਾਨੀ, ਸ਼ੁਕਰੀਆ ਸਰ, ਠੀਕ ਹੋ ਗਿਆ। ਔਰ ਮੈਂ ਵੀ ਮੋਟਰਸਾਈਕਲ ਜਿਹੜੇ ਨਾ ਉੱਥੇ ਜਿਹੜੇ ਨਾ ਰੋਕਿਆ, ਸਭ ਤੋਂ ਪਹਿਲੇ ਜਿਹੜੇ ਨਾ ਸਮਾਨ ਸਾਰਾ ਜਿਹੜੇ ਅੰਦਰ ਜਿਹੜੇ ਨਾ ਲੈ ਜਾਂਦੇ ਹਾਂ। ਹਾਂਜੀ, ਤੇ ਅਸੀਂ ਵੀ ਟੈਲਾਂ ਜਿਹੜੀ ਨਾ ਸਾਰੀਆਂ ਅੰਦਰ ਜਿਹੜੀ ਨਾ ਡੋ ਲਈਆਂ, ਔਰ ਅਸੀਂ ਮੇਰੇ ਦੇ ਥੱਲੇ ਜਿਹੜੇ ਨਾ ਰਹਿ ਗਏ ਸੀ ਇਹ ਵਾਲੇ ਜਿਹੜੇ ਨਾ ਲੈ ਕੇ ਇੱਧਰ ਜਿਹੜੇ ਨਾ ਕਿਚਨ ਨੇ ਜਿਹੜੇ ਨਾ ਰੱਖ ਰਹੇ ਹਾਂ, ਔਰ 6 ਥੱਲੇ ਆ ਕੇ 2 ਜਿਹੜੇ ਨਾ ਪਿੱਛੇ ਰਹਿ ਗਏ ਨੇ। ਬਾਕੀ ਟੈਲਾਂ ਪਸੰਦ ਆਈਆਂ? ਬਹੁਤ ਪਿਆਰੀਆਂ ਨੇ ਨਾ, ਕਿਉਂਕਿ ਪੂਰੀ ਦੁਕਾਨ 'ਚ ਇੱਕੋ ਡਿਜ਼ਾਇਨ ਲੱਗਾ ਹੋਇਆ ਸੀ, ਜੇ ਪਸੰਦ ਆਇਆ ਸੀ ਮੈਨੂੰ। ਬਾਕੀ ਜਿਹੜੇ ਨਾ ਵੈਸੇ ਜਿਹੜੇ ਡਿਜ਼ਾਇਨ ਪਹਾੜਾਂ ਦੇ ਔਰ ਆਪਣਾ ਬੜੇ ਬਣੇ ਹੋਏ ਸੀ, ਲੇਕਿਨ ਪਸੰਦ ਜਿਹੜੇ ਨਾ ਆਇਆ ਮੈਨੂੰ। ਬਾਕੀ ਸਾਰੇ ਬੈਂਡ ਵੀ ਕਮੈਂਟ ਕਰਕੇ ਦੱਸਣਗੇ ਵੀ ਕਿਹੋ ਜਿਹੀਆਂ ਨੇ ਜੀ ਡਿਜ਼ਾਇਨ। ਮੈਂ ਆਖਿਆ ਦੁਬਾਰਾ ਜਿਹੜੇ ਨਾ ਸਾਰੇ ਬੈਂਡ ਬਾਈਆਂ ਨੂੰ ਫਿਰ ਜਾਣ ਦਿਖਾ ਦੇ, ਤੇ ਬਹੁਤ ਬਹੁਤ ਮੁਬਾਰਕ ਤੈਨੂੰ, ਸਮਝ ਲਓ ਕਿ ਬੇਗਮ ਦੀ ਖੁਆਇਸ਼ ਸੀ ਇਹੋ ਜਿਹਾ ਵਾਸ਼ਰੂਮ ਅਸੀਂ ਜਿਹੜੇ ਨਾ ਬਣਾਵੀ, ਜਿਹਦੇ ਟੈਲ ਵਗੈਰਾ ਜਿਹੜੀ ਲੱਗੀ ਹੋਵੇ, ਔਰ ਟੈਲ ਦਾ ਡਿਜ਼ਾਇਨ ਵੀ ਜਿਹੜੇ ਨਾ ਬਹੁਤ ਪਿਆਰਾ, ਇਹ ਬਾਡਰ ਆ ਟੈਲ ਦਾ ਵਿਚਲਾ। ਹਾਂ ਹਾਂ ਹਾਂਜੀ, ਹਾਂ, ਤੇ ਬਾਕੀ ਜੇ ਨਾ ਫਿਰ ਤੈਨੂੰ ਬਹੁਤ ਬਹੁਤ ਮੁਬਾਰਕ, ਤੇ ਬਹੁਤ ਹੀ ਪਿਆਰੀ ਆ ਗੱਟਾ ਮਿੱਟੀ ਆ, ਚਮਕ ਹਾਲੇ ਤੱਕ ਜਿਹੜੀ ਨਾ ਗੱਟਾਂ ਦੇ ਬਹੁਤ ਜ਼ਿਆਦਾ ਚਮਕ ਆ, ਕਿਉਂਕਿ ਇਹਨਾਂ ਨੂੰ ਗੋਦਾਮ ਚ ਲਿਆ ਤਾਂ ਜਿਹੜੀ ਦੁਕਾਨਾਂ ਚ ਰੱਖੀ ਹੋਈ ਆ ਉੱਥੇ ਗੱਟਾ ਮਿੱਟੀ ਕਾਫੀ ਸਾਰਾ, ਤੇ ਜੇ ਦੁਕਾਨ ਚ ਲਾਏ ਹੋਏ ਸਿਰ ਬੜੀ ਚਮਕ ਆਈ ਇਹਦੀ, ਹੁਣ ਸਾਫ਼ ਸਫਾਈ ਹੋ ਜਾਵੇ, ਮੈਂ ਹੁਣ ਹੱਥ ਲਾਇਆ ਤੇ ਕਿੰਨਾ ਗੱਟਾ ਜਿਹੜਾ ਨਿਕਲਿਆ ਉੱਪਰ ਆ ਸਾਰਾ ਜਿਹੜਾ ਨਾ ਗੱਟਾ ਲੱਗਿਆ ਹੋਇਆ ਨਾ ਵੇਖ। ਬਾਕੀ ਬਹੁਤ ਪਿਆਰਾ ਡਿਜ਼ਾਇਨ ਲੱਗੇਗਾ ਇੱਕ ਵਾਰੀ ਬਸ ਜਿਹੜਾ ਲੱਗ ਜਾਵੇ ਮੁਕੰਮਲ, ਜਿਸ ਦਿਨ ਵਾਸ਼ਰੂਮ ਹੋ ਗਿਆ ਨਾ ਬਹੁਤ ਹੀ ਪਿਆਰਾ ਜਿਹੜਾ ਨਾ ਲੱਗੇਗਾ। ਔਰ ਇੱਕ ਜਿਹੜਾ ਨਾ ਡੱਬੇ ਦੇ ਵਿੱਚੋਂ ਇੱਕ ਟੈਲ ਜਿਹੜੀ ਨਾ ਸਾਡੀ ਟੁੱਟੀ ਆ, ਸਿਰਫ ਇੱਥੋਂ ਜਿਹੜਾ ਇੰਝ ਕਰਕੇ ਜਿਹੜੀ ਨਾ ਟੈਲ ਜਿਹੜੀ ਨਾ ਟੁੱਟ ਗਈ, ਪਤਾ ਰਕਸ਼ਾ ਦੀ ਨੁੱਕਰ ਲੱਗੀ ਕੀ, ਔਰ ਰਕਸ਼ਾ ਵਾਲਾ ਕਹਿ ਰਿਹਾ ਸੀ
ਬਾਈ ਜੀ ਆਖੋ ਤੇ ਮੈਂ ਤੁਹਾਨੂੰ ਦੁਕਾਨ ਤੋਂ ਬਦਲਵਾ ਦੇਵਾਂਗਾ। ਮੈਂ ਕਿਹਾ ਨਹੀਂ ਇੰਨੇ ਦੀ ਹੁਣ ਟਾਇਲ ਨਹੀਂ ਆ, ਕਿਉਂਕਿ ਤਕਰੀਬਨ 290 ਰੁਪਏ ਦੀ 300 ਰੁਪਏ ਦੀ ਟਾਇਲ ਪੈਂਦੀ ਆ। ਮੈਂ ਕਿਹਾ ਉਸ ਨੂੰ ਜ਼ਿਆਦਾ ਤੇਲ ਅਸੀਂ ਸਾੜ ਲੈਣਾ ਤੇ ਕੋਈ ਮਸਲਾ ਹੀ ਕੋਈ ਨਹੀਂ। ਮੈਂ ਕਿਹਾ ਜੇ ਇਹਨਾਂ ਨੁੱਕਰ ਹੈ ਜਾਂ ਖਾਡੇ ਲੈ ਕਿਧਰੇ ਜੇ ਇਹਨਾਂ ਲਾ ਲਵਾਂ, ਕਿਉਂਕਿ ਕਟਾਈ ਵਗੈਰਾ 40 ਟਾਇਲਾਂ ਦੀ ਹੋਣੀ ਆ ਇਹਨਾਂ ਵਿੱਚ, ਕਿਧਰੋਂ ਜੇ ਨੁੱਕਰਾਂ ਵਗੈਰਾ ਲੱਗਣੀਆਂ ਕਟਾਈ ਕਰਕੇ ਲਾਣੀ ਪੈਣੀ। ਮੈਂ ਕਿਹਾ ਜਸਟ ਅਸੀਂ ਕਰ ਨਹੀਂ ਸਕਦੇ, ਕੋਈ ਨਹੀਂ ਦੇ, ਚਲੋ ਇਹਨੂੰ ਰੱਖ ਦੇ। ਬਾਕੀ ਡਿਜ਼ਾਇਨ ਵੀ ਸਾਰਾ ਦੁਕਾਨ 'ਤੇ ਸਾਰੇ ਬੈਣ ਬਈਆਂ ਨੇ ਜਿਹਨਾਂ ਦੇਖਿਆ ਸੀ, ਜਿਸ ਟਾਈਮ ਜਿਹਨਾਂ ਖਰੀਦ ਕਰਨ ਲੱਗਿਆ ਸੀ ਉਸ ਟਾਈਮ ਜਿਹਨਾਂ ਦੇਖਿਆ ਸੀ ਉਹਨਾਂ ਨੇ। ਅਤੇ ਮੈਂ ਵੀ ਹੁਣ ਜਿਹੜਾ ਸਭ ਤੋਂ ਪਹਿਲੇ ਜਿਹੜਾ ਬਜਰੀ ਅਤੇ ਸੀਮੈਂਟ ਦਾ ਜਿਹੜਾ ਮਸਾਲਾ ਜਿਹੜਾ ਬਣਾਉਂਦੇ ਹਾਂ ਤਾਂ ਕਿ ਜਿਹੜਾ ਗਟਾ ਰਲੀ, ਕਿਉਂਕਿ ਆਬਦ ਬਾਈ ਜਿਹੜਾ ਹੁਣ ਇੱਥੇ ਹੀ ਇਹਨਾਂ 'ਤੇ ਗਟਾ ਰਲੀ ਜਿਹੜਾ ਸਲੇਬ ਵਗੈਰਾ ਜਿਹੜੇ ਨੇ ਮੁਕੰਮਲ ਜਿਹੜਾ ਭਰ ਲੈਂਦੇ ਹਾਂ ਭਰ ਕੇ, ਅਤੇ ਉਸ ਤੋਂ ਬਾਅਦ ਜਿਹੜਾ ਵੀ ਸਵੇਰੇ ਸ਼ਾਮ ਟਾਈਮ ਜਿਹੜਾ ਗਟਰ ਦੇ ਉੱਪਰ ਜਿਹੜੇ ਸਲੇਬ ਰੱਖ ਲਵਾਂਗੇ। ਔਰ ਮੈਂ ਕੱਪੜੇ ਵੀ ਜਿਹੜੇ ਹੁਣ ਚੇਂਜ ਕਰਨੇ ਨੇ, ਸਭ ਤੋਂ ਪਹਿਲੇ ਜਿਹੜਾ ਸਾਫ਼ ਸਫਾਈ ਜਿਹੜੀ ਨਾ ਸਾਰੀ ਮੁਕੰਮਲ ਜਿਹੜੀ ਨਾ ਕਰਨੀ ਹੈ, ਜਿੰਨੀ ਇੱਕ ਵੀ ਆ ਆਹ ਬੈਕ ਸਾਈਡ ਵਾਲੀ ਸਾਰੀ ਸਾਫ਼ ਸਫਾਈ ਜਿਹੜੀ ਨਾ ਮੈਂ ਕਰਨੀ ਆ। ਇਹ ਨਵੇਂ ਕੱਪੜੇ ਨੇ, ਇਹ ਸਾਰੇ ਫਿਰ ਜਿਹੜੇ ਨਾ ਖਰਾਬ ਹੋ ਜਾਣਗੇ, ਇਸ ਵਜ੍ਹਾ ਤੋਂ ਚੇਂਜ ਕਰ ਲਵਾਂ। ਲੇਕਿਨ ਪਹਿਲੇ ਜਿਹੜੇ ਮੈਂ ਸਲੇਬ ਭਰਾ ਲਵਾਂ ਉਹਨੇ, ਜਿਸ ਕਰਕੇ ਠੰਡਾ ਮੌਸਮ ਹੋ ਜਾਵੇਗਾ। ਹੁਣ ਤਾਂ ਇਸ ਟਾਈਮ ਗਰਮੀ ਵੀ ਜਿਹੜੀ ਬਾਹਰ ਕਾਫ਼ੀ ਸਾਰੀ ਆ, ਅਤੇ ਠੰਡਾ ਮੌਸਮ ਹੋਵੇਗਾ, ਸ਼ਾਮ ਟਾਈਮ ਸਾਰੀ ਜਿਹੜੀ ਨਾ ਸਾਫ਼ ਸਫਾਈ ਜਿਹੜੀ ਨਾ ਮੁਕੰਮਲ ਬੈਕ ਸਾਈਡ ਤੋਂ ਖਾਲੇ ਦੀ ਜਿਹੜੀ ਨਾ ਕਰ ਦੇਣੀ ਆ। ਉਹ ਸਵੇਰੇ ਫਸਟ ਟਾਈਮ ਪਹਿਲੇ ਜਿਹੜਾ ਅਸੀਂ ਕੰਮ ਵਗੈਰਾ ਜਿਹੜਾ ਕਰਨਾ ਕਿ ਫਰੰਟ ਜਿਹੜਾ ਨਾ ਵਾਸ਼ਰੂਮ ਦਾ ਸਾਰਾ ਜਿਹੜਾ ਪਲਸਤਰ ਕਰ ਲਵਾਂਗੇ ਨਾ, ਅਤੇ ਇਹਦੇ ਲਈ ਸਾਈਡ ਵੀ ਪਲਸਤਰ ਕਰ ਲਵਾਂਗੇ, ਅਤੇ ਉਸ ਤੋਂ ਬਾਅਦ ਜਿਹੜਾ ਖਾਡੇ ਦਾ ਕੰਮ ਸ਼ੁਰੂ ਕਰਨਾ ਤਾਂ ਬੈਕ ਦੀਵਾਰ ਦਾ। ਔਰ ਪਰਸੋਂ ਨਾਲ ਜਿਹੜਾ ਸ਼ਾਇਦ ਐਤਵਾਰ ਨਾਲ ਟਾਇਲ ਲਾਣੀ ਜਿਹੜੀ ਅਸੀਂ ਸ਼ੁਰੂ ਕਰਾਂਗੇ। ਟਾਇਲ ਵੀ ਤਕਰੀਬਨ ਜਿਹੜਾ ਦੋ ਤਿੰਨਾਂ ਦਿਨਾਂ 'ਚ ਜਿਹੜੀ ਨਾ ਲੱਗਣੀ ਆ, ਐਡੀ ਛੇਤੀ ਟਾਇਲ ਵੀ ਕਾਹੀ ਲੱਗਣੀ, ਦੋ ਤਿੰਨ ਦਿਨ ਜਿਹੜੇ ਨਾ ਲੱਗ ਜਾਣੇ ਨੇ। ਹਾਂ, ਔਰ ਜੀ ਡਿਜ਼ਾਇਨ ਇੱਥੇ ਜਿਹੜਾ ਮੁਕੰਮਲ ਜਿਹੜਾ ਜੋੜ ਲਿਆ, ਬੇਗਮ ਨੂੰ ਜਿਹੜਾ ਦਿਖਾਇਆ ਵੀ ਇਸ ਵਾਂਗ ਜਿਹੜਾ ਲੱਗਣਾ, ਔਰ ਬਹੁਤ ਹੀ ਪਿਆਰਾ ਜਿਹੜਾ ਡਿਜ਼ਾਇਨ ਬਣੇਗਾ। ਹੁਣ ਦੇਖ ਲਿਆ ਠੀਕ ਹੈ। ਹਾਂ, ਔਰ ਆਬਿਦ ਬਾਈ ਵੀ ਜਿਹੜਾ ਗਿਆ ਪਮੈਸ਼ ਜਿਹੜਾ ਕਰਨ, ਪਮੈਸ਼ ਜਿਹੜਾ ਸਾਰੀ ਕਰਕੇ ਆ ਜਾਂਦਾ ਤਾਂ ਮੈਂ ਮਸਾਲਾ ਜਿਹੜਾ ਬਣਾ ਲਵਾਂ। ਤਰੀਕੇ ਨਾਲ ਜਿਹੜਾ ਮੁਪੈਮ ਵਗੈਰਾ ਜਿਹੜਾ ਰੱਖਣਾ ਨਹੀਂ ਉਹ ਵੀ ਵੇਖ ਲਵੀਆਂ। ਕੀ ਚੀਜ਼ ਆ ਗਈ ਕਿਰਲਾ ਕੇ ਸੋਟੀ ਨਾ ਕੱਢ ਲੈਂਦਾ ਮੈਂ ਬੈਰ ਬੈਰ ਇਹਨੂੰ ਕੱਢ ਦੇ, ਨਹੀਂ ਫਸਲਾਂ ਨਿਕਲ ਜਾਸੀ। ਦੋ ਬਜਰੀ ਦੋ ਰੇਤ ਇੱਕ ਸੀਮੈਂਟ।
ਹੋਰ ਇੱਕ ਕਲਟੀ ਜਾਣਾ ਦੇ ਲਈ ਤਿੰਨ ਕਲਟੀਆਂ ਜਾਣਾ ਨੁਕਸਾਨ ਹੋ ਗਿਆ ਪਾਣੀ ਅਸੀਂ ਜੇਣਾ ਜ਼ਰੂਰ ਆ ਤੂੰ ਜ਼ਿਆਦਾ ਜੇਣਾ ਪਾ ਬੈਠਾ ਪਾਣੀ ਜੇਣਾ ਸਾਰਾ ਲੁੜ ਗਿਆ ਮੰਨੀ ਬੈਠੇ ਨੁਕਸਾਨ ਤਾਂ ਹੋ ਗਿਆ ਫਿਲਹਾਲ ਹਾਲੀ ਮੈਂ ਨਾ ਵੇਦਾ ਸਪੈਮ ਚੱਲਿਆ ਰਹਿੰਦਾ ਸਾਰਾ ਮਸਾਲਾ ਪੰਦਰ ਭਾਅ ਦੇ ਕੋਲ ਬਣਾ ਐਵੇਂ ਹੀ ਨਾ ਪਾਣੀ ਤਾਂ ਪਾ ਬੈਠਿਆ ਜ਼ਿਆਦਾ ਆਪਾਂ ਤੇ ਬਜਰੀ ਚੁੰਮਦਾ ਥੋੜਾ ਚਲੋ ਕੋਈ ਗੱਲ Thank you.
ਹਾਂਜੀ ਤੇ ਸਲੇਬ ਸਾਰੀ ਜਿਹੜੀ ਨਾ ਮੁਕੰਮਲ ਬਰੀਜ ਗਈ ਆ ਔਰ ਆਬਿਦ ਬਾਈ ਵੀ ਜਿਹੜਾ ਚਲਾ ਗਿਆ ਗਰੇ ਔਰ ਮਹਿਮਾਨ ਵੀ ਜਿਹੜਾ ਸਾਡੇ ਲਾਇਆ ਨਾ ਬਾਜੀ ਨਹੀਂ ਦੋਰੀ ਤੇ ਬਾਕੀ ਕੰਮ ਵਗੈਰਾ ਜਿਹੜਾ ਉਹਨਾਂ ਦੇਖਿਆ ਕਹਿ ਰਹੇ ਬੜਾ ਅੱਛਾ ਜਿਹੜਾ ਨਾ ਕੰਮ ਹੋ ਗਿਆ ਵਧੀਆ ਹੋ ਗਿਆ ਔਰ ਸੁਬਾਹ ਜਿਹੜਾ ਮਜ਼ਦੂਰ ਜਿਹੜਾ ਇੱਕ ਰੱਖਣ ਲੱਗਿਆ ਨਾਲ ਆਪ ਹੀ ਜਿਹੜਾ ਕੀਤੀ ਰੱਖਾਂਗਾ ਕਿਉਂਕਿ 1000 ਰੁਪਈਏ ਨਾਲ ਜਿਹੜਾ ਪੈਂਦਾ ਹੋਰ ਹੈ ਕਿਉਂਕਿ ਜਿਹੜਾ ਬੀੜੇ ਦਾ ਕੰਮ ਸੀ ਉਹ ਨਿਕਲ ਗਿਆ ਤੇ ਨਾਲ ਜਿਸ ਟਾਈਮ ਆਪਾਂ ਜਦੋਂ ਆ ਦੀਵਾਰ ਉਸਾਰਨ ਲੱਗਿਆ ਨਾ ਉਦੋਂ 2 ਦਿਨ ਮਜ਼ਦੂਰ ਨਾਲ ਇੱਕ ਹੋਰ ਰੱਖ ਲਈ ਸਾਂ ਠੀਕ ਹੈ ਨਾ ਔਰ ਆਬਿਦ ਕਹਿ ਰਿਹਾ ਤਕਰੀਬਨ 6 ਤੋਂ 7 ਦਿਹਾੜੀਆਂ ਹੋਰ ਲੱਗਣੀਆਂ 4 ਇੱਕ ਦਿਨ ਵਾਸ਼ਰੂਮ ਤੇ ਲੱਗਣੀਆਂ ਨੇ ਕਿਉਂਕਿ ਸਵੇਰੇ ਤਾਂ ਫਰੰਟ ਪਲਸਤਰ ਹੋਵੇਗਾ ਉਸ ਤੋਂ ਬਾਅਦ ਤਕਰੀਬਨ 3 ਦਿਨ ਜਿਹੜੇ ਨਾ ਲੱਗ ਜਾਣੇ ਨੇ ਟਾਇਲ ਲਾਉਂਦਿਆਂ ਕਿਉਂਕਿ ਬਹੁਤ ਸਲੋ ਲੱਗਦੀ ਹੈ ਨਾ ਆਸਤਾ ਆਸਤਾ ਤੇ ਫਿਰ 2 ਕੁ ਦਿਨ ਦਿਹਾੜੀਆਂ ਇੱਧਰ ਵੀ ਲੱਗ ਜਾਣੀਆਂ ਨੇ 1 ਦਿਹਾੜੀ ਉਹ ਬੈਕ ਸਾਈਡ ਤੇ ਵੀ ਲੱਗ ਜਾਣੀ ਆ ਬਾਕੀ ਮੈਂ ਵੀ ਜਿਹੜਾ ਔਰ ਉੱਧਰ ਜਿਹੜਾ ਔਰ ਬਾਜੀ ਨਹੀਂ ਵੀ ਜਿਹੜੀ ਨਾ ਆ ਗਈ ਕੰਮ ਬਾਕੀ ਕੈਸਾ ਲੱਗਿਆ ਤੁਹਾਨੂੰ ਹੈਂ ਨਾ ਇਨਸ਼ਾਅੱਲਾ ਆਸਤਾ ਆਸਤਾ ਜਿਹੜਾ ਹੋ ਜਾਵੇਗਾ ਸਾਰਾ ਜਿਹੜਾ ਅੰਦਰੋਂ ਉੱਥੇ ਫਿਰ ਲਾਲ ਵਕਤੀ ਤੌਰ ਤੇ ਸਾਨੂੰ ਪਰੇਸ਼ਾਨੀ ਵਗੈਰਾ ਜਿਹੜੀ ਨਾ ਬਣੀ ਹੋਈ ਆ ਪਿਛਲੀ ਸਾਈਡ ਤੂੰ ਵੇਖਿਆ ਹਾਂ ਬੜਾ ਮਾਸ਼ਾਅੱਲਾ ਖੂਬਸੂਰਤ ਹੋਇਆ ਹਾਂ ਔਰ ਟਾਇਲ ਵੀ ਜਿਹੜਾ ਸਿਸਟਰ ਹੋਰਾਂ ਜਿਹੜੀ ਦਿਖਾਈ ਆ ਕਿੰਨੀ ਪਿਆਰੀ ਟਾਇਲ ਆ ਹਾਂ ਵੇਖਿਆ ਬੜਾ ਖੁਸ਼ ਹੋ ਗਿਆ ਅੱਲਾ ਪਾਕ ਬਸ ਇਨਸ਼ਾਅੱਲਾ ਦੁਆ ਕੀਤੀ ਕਰੋ ਅੱਲਾ ਖੈਰ ਕਰੇਗਾ ਵੀ ਇਸੇ ਤਰ੍ਹਾਂ ਹੀ ਦਰਨਾ ਜਿਹੜਾ ਵਾਸ਼ਰੂਮ ਮੁਕੰਮਲ ਹੋ ਜਾਵੇ ਤਾਂ ਖੂਬਸੂਰਤ ਹੋ ਜਾਵੇ ਉਵੇਂ ਹੀ ਸਮਝ ਲਓ ਦਰਵਾਜ਼ੇ ਤੇ ਕਹਿੰਦੀ ਮੈਨੂੰ ਬੜੀ ਟੈਨਸ਼ਨ ਹੁੰਦੀ ਜਦੋਂ ਵੀ ਮਿਲਦੀ ਹੱਸ ਨਾ ਹੁਣ ਕੀ ਕਰਦੇ ਆਖ ਸਕਦੀ ਨਾ ਸਮਾ ਕੇ ਆਖ ਸੈਂਡ ਵੀ ਆਈ ਤੇ ਇੰਨਾ ਪਿਆਰਾ ਸਮਝ ਲਓ ਖੂਬਸੂਰਤ ਬਣ ਗਿਆ ਤੇ ਦਿਲ ਖੁਸ਼ ਹੋ ਗਿਆ ਬਸ ਹੁਣ ਟੈਨਸ਼ਨ ਕਰੋ ਜਿਹੜਾ ਆ ਗਿਆ ਮੈਂ ਸੱਤ ਦਾ ਪੰਜਾਬ ਪਾਤਾ ਦੀ ਦਵਾਈ ਦੇ ਲਈ ਆ ਦਵਾਈ ਲੈ ਕੇ ਵੀ ਜਾਣ ਦੇ ਤੇ ਦਵਾਈ ਲੈ ਕੇ ਵਾਪਸ ਜਾਣ ਅਸੀਂ ਆ ਗਏ ਇੱਥੇ ਜਾਣ ਔਰ ਬਾਜੀ ਨਹੀਂ ਵੀ ਜਾਣਾ ਹੁਣ ਘਰ ਜਾਣ ਜਾ ਰਹੀ ਔਰ ਦਵਾਈ ਜਾਣ ਲੈਣ ਦੀ ਨਿਜਾ ਫਾਤਮਾ ਦੀ ਹੈ ਠੀਕ ਹੋ ਜਾਸੇ ਹੁਣ ਇਹਨੂੰ ਜਾਂਦੇ ਜਾ ਕੇ ਜਾਣ ਲਾ ਦੀ ਵੈਸੇ ਜਾਣ ਬੱਚੇ ਪਹਿਲੇ 2-3 ਟਾਈਮ ਜਾਣ ਨਾਂਦੇ ਸੀ ਬਸ ਘਰ ਦਾ ਮਾਹੌਲ ਜਾਣ ਨਾ ਚੇਂਜ ਹੋਇਆ ਪਏ ਨਾਂਦੇ ਕੋਈ ਨਹੀਂ ਤੇ ਇਸ ਵਜ੍ਹਾ ਤੋਂ ਜਾਣ ਨਾ ਹਾਂ ਤੰਦੂਰ ਬਰਾਮਦਾ ਹੀ ਮੈਂ ਸੋਚ ਰਿਹਾ ਓਲੀ ਸਾਈਡ ਲੈ ਬਣਾ ਲੈ ਔਰ ਬੱਦਲ ਵੀ ਜਿਹੜਾ ਬਣਿਆ ਖੁਦ ਅਸੀਂ ਵੀ ਜਿਹੜਾ ਚੱਲੇ ਆ ਘਰ ਘਰੇ ਪਹੁੰਚ ਕੇ ਫਿਰ ਤੁਹਾਡੇ ਨਾਲ ਗੱਲ ਹੋਵੇਗੀ ਤੇ ਘਰ ਵਾਪਸ ਅਸੀਂ ਜਿਹੜਾ ਆ ਗਏ ਮੈਂ ਲਾ ਦੇਣਾ ਪੁੱਤਰ ਮੈਂ ਲਾ ਦੇਣਾ ਦਵਾਈ ਦੇਣ ਭਰੇ ਔਰ ਬਾਕੀ ਮੇਰਾ ਕੰਮ ਜਿਹੜਾ ਅੱਜ ਕਾਫੀ ਸਾਰਾ ਜਿਹੜਾ ਕਰਾਂ ਨਾਲ ਪਿਆ ਪਹਿਲੇ ਤੇ ਜਿਹੜਾ ਮੈਂ ਕੱਪੜੇ ਚੇਂਜ ਕਰਨਾ ਕੱਪੜੇ ਚੇਂਜ ਕਰਕੇ ਉਸ ਤੋਂ ਬਾਅਦ ਜਿਹੜਾ ਬਾਹਰ ਨਿਖਾਲੇ ਲਈ ਜਿਹੜੀ ਸਾਰੀ ਸਾਫ਼ ਸਫਾਈ ਜਿਹੜੀ ਇਹ ਕਰ ਲੈਂਦਾ ਉਹ ਤੂਤ ਜਿਹੜੇ ਬੈਕ ਸਾਈਡ ਤੋਂ ਪੱਟੇ ਸੀ ਉਹਨਾਂ ਦੀ ਅੱਜ ਲੱਕੜਾਂ ਵਗੈਰਾ ਜਿਹੀ ਟੋਕੇ ਉਹ ਰੱਖਣੀਆਂ ਨੇ ਉਹ ਰੱਖ ਕੇ ਉਸ ਤੋਂ ਬਾਅਦ ਜਿਹੜਾ ਮੈਂ ਐਦਲਾ ਜਿਹੜਾ ਕੰਮ ਵਗੈਰਾ ਉਹ ਇੱਟਾਂ ਜਿਹੜੀਆਂ ਸਾਫ਼ ਸਫਾਈ ਕਰਨੀਆਂ ਤਾਂ ਕਿ ਜਿਹੜਾ ਸੁਬਾਹ ਜਿਹੜਾ ਇਹ ਵਾਲੀਆਂ ਇੱਧਰ ਬੈਕ ਸਾਈਡ ਵਾਲੀ ਆ ਕਿਧਰੇ ਜਿਹੜਾ ਲਵਾ ਲਵਾਂਗਾ
ਕਿਉਂਕਿ ਕਾਫੀ ਸਾਰਾ ਮੇਰਾ ਖਿਲਾਰ ਵਗੈਰਾ ਜਿਹੜਾ ਬਣਿਆ ਪਿਆ ਨਾ, ਤੇ ਸ਼ਾਮ ਤੋਂ ਪਹਿਲੇ ਪਹਿਲੇ ਜਿਹੜਾ ਮੇਰੀ ਦਿਲ ਆ ਕਿ ਸਾਰਾ ਜਿਹੜਾ ਕਲੀਅਰ ਹੋ ਜਾਵੇ। ਕੱਪੜਾ ਮੇਰਾ ਕਿੱਦਾਂ ਨਾ ਦਿਨ ਵਾਲਾ ਜਿਹੜਾ ਮੈਂ ਲਾਇਆ ਸੂਹੇ ਪਾਕ ਜਿਹੜਾ ਕਰ, ਮੈਂ ਇਹਦਾ ਕੰਮ ਵਗੈਰਾ ਜਿਹੜਾ ਕਰ ਲੈਣਾ। ਹਾਂ, ਕਿਉਂਕਿ ਮੇਰਾ ਨਵਾਂ ਸੂਟ ਸਾਰਾ ਖਰਾਬ ਹੋ ਜਾਣਾ, ਤੇ ਉਹ ਵਾਲਾ ਪਹਿਲੇ ਵਗੈਰਾ ਜਿਹੜਾ ਮੈਂ ਕੰਮ ਵਗੈਰਾ ਜਿਹੜਾ ਕੰਪਲੀਟ ਕਰ ਲਵਾਂਗਾ ਨਾ, ਫਿਰ ਪਰੇਸ਼ਾਨੀ ਵਗੈਰਾ ਜਿਹੜੀ ਨਹੀਂ ਹੋਵੇਗੀ। ਬੋਰਾਂ ਵੀ ਵਾਲੀ ਜਿਹੜੀ ਚੱਕ ਕੇ ਮੈਂ ਇੱਧਰ ਅੱਗੇ, ਬਲਕਿ ਬੋਰਾਂ ਇੱਥੇ ਹੀ ਠੀਕ ਪਈਆਂ ਨੇ। ਹਾਂ, ਉਹੀ ਨਾ, ਉਹ ਰਾਬਿਤ ਬਾਈ ਦੀ ਜਿਹੜੀ ਨਾ ਮਿਹਰਬਾਨੀ। ਬਾਕੀ ਜਿਹੜੇ ਨਾ ਮੈਨੂੰ ਸਾਰੇ ਬੈਂਡ ਵੀ ਸ਼ਾਇਦ ਕਮੈਂਟ ਕਰਨਗੇ, ਉਹਨੂੰ ਦਿਹਾੜੀ ਜਿਹੜੀ ਨਾ ਮੈਂ ਦਿੱਤੀ ਆ, ਕਿਉਂਕਿ ਜਿਹੜੇ ਨਾ ਵੈਸੇ ਹੀ ਜਿਹੜੇ ਨਾ ਸਾਰਾ ਦਿਨ ਫਿਰ ਸੁਬਹ ਤੋਂ ਲੈ ਕੇ ਹੁਣ ਤੀਕਰ ਜਿਹੜਾ ਨਾਲ ਹੀ ਰਿਹਾ ਨਾ, ਅਤੇ ਅਗਰੇ ਵੀ ਕੰਮ ਵਗੈਰਾ ਜਿਹੜੇ ਨਾ ਕਰਵਾ ਗਿਆ, ਕਿਉਂਕਿ ਮੈਂ ਇਹਨੂੰ ਨਾਲ ਇਸ ਵਜ੍ਹਾ ਜਿਹੜੇ ਨਾ ਲੈ ਕੇ ਗਿਆ, ਕਿਉਂਕਿ ਸੇਮ ਚੀਜ਼ ਹੀ ਜਿਹੜੀ ਹੁੰਦੀ ਆ ਨਾ ਉਹਦੀ ਪਕੜ ਦਾ, ਜਾਂ ਮੈਨੂੰ ਅਸਲ ਨਕਲ ਦੀ ਜਿਹੜੀ ਨਾ ਸਿਆਣ ਕੋਈ ਨਹੀਂ ਆਈ, ਕਿਉਂਕਿ ਉਹਦਾ ਡਿਜ਼ਾਇਨ ਵੀ ਸੇਮ ਆ, ਸਾਰਾ ਕੁਛ ਜਿਹੜਾ ਸੇਮ ਹੁੰਦਾ, ਲੇਕਿਨ ਇੱਕ ਹੁੰਦੇ 'ਚ ਉਹ ਹਲਕੀ ਹੋ ਜਾਂਦੀ ਆ, ਕੱਚੇ ਮਟੀਰੀਅਲ ਦੀ ਬਣੀ ਹੁੰਦੀ ਆ, ਇਹ ਕਾਰਡ ਮਟੀਰੀਅਲ ਦੀ ਹੁੰਦੀ ਆ ਅੱਛੇ ਵਾਲੀ, ਇਸ ਕਰਕੇ ਲੈ ਗਿਆ। ਤਾਂ ਬਾਈ ਉਹਨਾਂ ਨੇ ਫਿਰ ਜਿਹੜੀ ਡਿਸਾਈਡ ਕੀਤੀ ਵੀ ਆਹ ਜਿਹੜੀ ਨਾ ਪੱਕੀ ਆ, ਹਾਰਡ ਆ, ਇਹਦਾ ਕੋਈ ਨਹੀਂ, ਇੱਕ ਨੰਬਰ ਚੀਜ਼ ਆ, ਅਤੇ ਨਾਲ ਜਿਹੜੀ ਆ ਔਰ ਅੱਛੀ ਚੀਜ਼ ਜਿਹੜੀ ਨਾ ਮਿਲ ਗਈ। ਔਰ ਮੇਨ ਚੀਜ਼ ਇਹ ਆ ਕਿ ਡਿਜ਼ਾਇਨ ਬਹੁਤ ਪਿਆਰਾ ਜਿਹੜਾ ਮਿਲਦਾ, ਬੱਚੇ ਜਿਹੜੇ ਨਾ ਬੜੇ ਅਜੀਬੋ ਗਰੀਬ ਜਿਹੇ ਡਿਜ਼ਾਇਨ ਪਏ ਸੀ। ਕਿਉਂ ਮੈਂ ਕਹਿ ਰਿਹਾ, ਮੈਂ ਕਿਹਾ ਬੜੇ ਅਜੀਬੋ ਗਰੀਬ ਜਿਹੇ ਨਵੇਂ ਨਵੇਂ ਡਿਜ਼ਾਇਨ, ਛੋਟੀਆਂ ਜਿਹੀ ਡੱਬੀਆਂ ਵਾਲੇ ਆ, ਜੋ ਲੀਕਾਂ ਜੀਆਂ ਵਾਲੇ, ਪਾਣੀ ਜਿਹਾ ਬਣੇ ਹੋਏ ਆ, ਬੜੇ ਬੜੇ ਡਿਜ਼ਾਇਨ ਹੈਵੀ ਕਿਸਮ ਦੇ ਪਏ ਸੀ। ਲੇਕਿਨ ਇਹ ਵਾਲੇ ਜਿਹੜੇ ਦੇਸੀ ਤਾਂ ਕੋਈ ਨਹੀਂ ਆ, ਫੈਂਸੀ ਆ, ਬੜਾ ਪਿਆਰਾ ਡਿਜ਼ਾਇਨ, ਇੰਨਾ ਮਾੜਾ ਨਹੀਂ ਆ। ਬਾਕੀ ਸਾਰੇ ਭੈਣ ਭਾਈਆਂ ਦੇ ਕਮੈਂਟ ਆਉਣੇ ਚਾਹੀਦੇ ਨੇ ਉਰਦੂ ਵਿੱਚ, ਮੈਂ ਪੜ੍ਹਾਂ ਵੀ, ਤਾਂ ਤੁਸੀਂ ਮਸ਼ਵਰਾ ਹੀ ਦੇਣਾ ਵੀ ਮੈਂ ਸਹੀ ਲੈਣ ਦੀ ਆ, ਸਹੀ ਨਹੀਂ ਲੈਣ ਦੀ ਆ, ਡਿਜ਼ਾਇਨ ਕੀ ਹੋ ਜਾ, ਇਹ ਸਾਰਾ ਤੁਸੀਂ ਮਸ਼ਵਰਾ ਜਿਹੜੇ ਨਾ ਦੇਣਾ ਮੈਨੂੰ। ਹਾਂ, ਅਤੇ ਅੱਜ ਦੇ ਵਾਲਾ ਵਿਲਾਗ ਵੀ ਕਰ ਰਿਹਾ ਇੱਥੇ ਖਤਮ, ਇਨਸ਼ਾਅੱਲਾ ਮਿਲਣਾ ਇੱਕ ਸਨੈਕਸ ਕਿਸੇ ਸੱਚੇ ਵਿਲਾਗ ਦੇ ਵਿੱਚ। ਆਪਣਾ ਢੇਰ ਸਾਰਾ ਖਿਆਲ ਰੱਖਿਆ ਜੀ, ਦੁਆਵਾਂ 'ਚ ਯਾਦ ਰੱਖਿਆ ਜੀ, ਇਹਨਾਂ ਦੁਆਵਾਂ ਦੀ ਇਜਾਜ਼ਤ, ਅੱਲਾ ਹਾਫਿਜ਼।